कैप्टन साहब दी थे अमरीश शाह दी मुलाकात नूं किवें दे ये तो असीं तां पहलां ही कही ने वी इकट्ठे आ क्यों पंजाब सरकार आरटीआई एक्ट दा दायरा तय कर रही है पंजाब सरकार ने पता नहीं आपदे कीते हुए कपलियां नूं छुपाउण दे लई क्योंकि जिन्ने भी कपले निकले वो आरटीआई राही निकले हुण अगे अफसरों को डर हुंदा सी वी आरटीआई जी पुछ लैणगे जी हुण जदों आरटीआई दा दायरा ही सीमित करता इन्होंने पुछ ही नहीं सकते तुसीं ते फिर ये उहदे च मनमर्जियां करनगे जिवें पहलां करदे हुंदे सी पंजाब दे लोकां कांग्रेस की सरकार ने फिर तो मजबूर असहाय बनाने की कोशिश की है। आम आदमी पार्टी वालों आज प्रेस कॉन्फ्रेंस करके पंजाब सरकार से वड्डे सवाल खड़े किए ने वड्डा प्रश्न चिन्ह लाया है क्यों पंजाब सरकार आरटीआई एक्ट का दायरा तय कर रही है। साढ़े नाल कुलतार सिद्धवा विधायक साढ़े नाल मौजूद ने। सिद्धवा साहब आरोप वड्डे लगाए ने मंशा भी तुहानूं पता होनी है सरकार की है। देखो जी आरटीआई एक ऐसा कानून थी जिहदे नाल देश का जिहड़ा नागरिक कल्ले पंजाब का नहीं देश का जिहड़ा नागरिक वो आपदे आप नूं ताकतवर महसूस करन लग पिया सी और ये एक ऐसा कानून है जिहदे बारे लोकां नूं सेंसिटाइज करन वास्ते अरविंद केजरीवाल जी खुद पीपा खड़का के गली गली गए और लोकां नूं ये गल कही कि ये कानून नूं वरतो तुसीं राजां वर्गे स्टेटस दे विच आ जाओगे तुसीं कोई भी करप्ट अधिकारी है कोई भी करप्ट मंत्री है तुसीं उहनूं लोकां दी कचहरी दे विच नंगा कर सकदे हो। और ये मैं गल 2006-07 दी है जो एक दिल्ली सरपंचस की एक कॉन्वोकेशन हुई सेंट्रल मिनिस्टर ने उन्होंने एड्रेस किया उत्थे मैं देखा एक जेंटलमैन आया तो उन्हें यह भाषण दिता भी रोज़ एक आरटीआई पाओ वो सी अरविंद केजरीवाल सो एडा तकड़ा सी लोगों के बड़ा उत्साह से भी हुण देश बच जू क्योंकि जो देश के नागरिक तकड़े हो जाए ना जी उन्होंने अधिकार बढ़ जाए वो पुछ सकते हुण आपदे जिहड़े हुंदे ना सेवादार ना मंत्री मुख्यमंत्री जिहड़े प्रधानमंत्री हुंदे ना सेवादार उन्होंने पुछ सकते हो भी तुसीं इत्थे आह काम क्यों किया ये किवें किया की इहदा बेसिस सी जिहनूं नौकरी दित्ती गई है की उह जिहड़ा जिहनूं नहीं दित्ती गई उहदे नाल वध लायक है ये चीज़ां आरटीआई तुसीं पुछ सकते सी लेकिन पंजाब सरकार ने पता नहीं आपदे कीते हुए कपलियां नूं छुपाउण दे लई क्योंकि जिन्ने भी कपले निकले उह आरटीआई राही निकले हुण जिहड़ा बादलां ने तेल दा सी भी इन्ना खर्चा आ गया तेल दा ਉਹ ਜਿਹੜਾ ਬਲਬੀਰ ਸਿੰਘ ਸਿੱਧੂ ਵਾਲੇ ਜਿਹੜੀ ਜਿਹੜੀ ਜ਼ਮੀਨ ਦਾ ਘੁਟਾਲੇ ਦੀ ਗੱਲ ਕਰਦੇ ਆ ਜਿਹੜਾ ਵੈਕਸੀਨ ਦੀ ਗੱਲ ਕਰਦੇ ਆ ਜਿਹੜਾ ਐਸ ਸੀ ਸਕਾਲਰਸ਼ਿਪ ਦੀ ਗੱਲ ਕਰਦੇ ਸਾਰੇ ਹੀ ਆਰਟੀਆਈ ਦੇ ਵਿੱਚ ਤਾਂ ਨਿਕਲੇ ਨੇ ਨਾ ਜਿਹੜੇ ਤੁਸੀਂ ਇਹ ਵੀ ਪੁੱਛ ਸਕਦੇ ਹੋ ਬੇਅਦਬੀ ਦੇ ਇਨਵੈਸਟੀਗੇਸ਼ਨ ਵਿੱਚ ਕਿਹੜੇ ਕਿਹੜੇ ਅਫਸਰਾਂ ਨੇ ਕੀ ਕੁਛ ਲਿਖਿਆ ਤੁਸੀਂ ਵੀ ਪੁੱਛ ਸਕਦੇ ਹੋ ਲੇਕਿਨ ਹੁਣ ਤੁਸੀਂ ਪੁੱਛ ਨਹੀਂ ਸਕਦੇ ਜਿਹੜਾ ਨਵਾਂ ਸਰਕਾਰ ਨੇ ਇੱਕ ਇਹ ਜਿਹੜਾ ਤੁਗਲਕੀ ਫਰਮਾਨ ਜਾਰੀ ਕੀਤਾ ਇਹਦੇ ਤਹਿਤ ਪੰਜਾਬ ਦੇ ਲੋਕਾਂ ਨੂੰ ਕਾਂਗਰਸ ਦੀ ਸਰਕਾਰ ਨੇ ਫਿਰ ਤੋਂ ਮਜਬੂਰ ਅਸਹਾਇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਆਮ ਆਦਮੀ ਪਾਰਟੀ ਦਾ ਵਿਰੋਧ ਕਰਦੀ ਹੈ ਕਰੇਗੀ ਔਰ ਤੁਹਾਡਾ ਵੀ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਪੱਤਰਕਾਰਾਂ ਨੇ ਜਿੰਨੇ ਵੀ ਅੱਜ ਤਾਈਂ ਵਧੀਆ ਰਿਪੋਰਟਿੰਗ ਕੀਤੀਆਂ ਵਧੀਆ ਫੈਕਟਸ ਛੱਡ ਕੇ ਲਏ ਉਹ ਆਰਟੀਆਈ ਕਰਕੇ ਲੈ ਕੇ ਆਏ ਸੀ ਸੋ ਇਹਨਾਂ ਨੇ ਉਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਕਿ ਬਿਲਕੁਲ ਲੋਕਤੰਤਰ ਦੀ ਭਾਵਨਾ ਦੇ ਖਿਲਾਫ਼ ਹੈ ਸਾਡੇ ਸੰਵਿਧਾਨ ਦੀ ਭਾਵਨਾ ਦੇ ਖਿਲਾਫ਼ ਹੈ ਸੋ ਉਸ ਚੀਜ਼ ਨੂੰ ਆਪਾਂ ਨੂੰ ਉਹਦਾ ਵਿਰੋਧ ਕਰਨਾ ਚਾਹੀਦਾ ਆਮ ਆਦਮੀ ਪਾਰਟੀ ਪੁਰਜ਼ੋਰ ਉਹਦਾ ਵਿਰੋਧ ਕਰਦੀ ਹੈ ਔਰ ਜੇ ਨਹੀਂ ਠੀਕ ਕਰਨਗੇ ਸਾਡੇ ਵਿਰੋਧ ਦੇ ਬਾਵਜੂਦ ਵੀ ਠੀਕ ਨਹੀਂ ਕਰਨਗੇ ਤਾਂ ਆਮ ਆਦਮੀ ਪਾਰਟੀ ਦੀ ਸੱਚੇ ਪਾਤਸ਼ਾਹ ਨੇ ਮਿਹਰ ਕਰਨੀ ਸਰਕਾਰ ਬਣਨੀ ਹੈ ਪਹਿਲਾ ਕੰਮ ਹੋਏਗਾ ਇਹ ਕਿ ਅਸੀਂ ਆਰਟੀਆਈ ਜਿਹੜਾ ਰਾਈਟ ਟੂ ਐਕਟ ਰਾਈਟ ਟੂ ਇਨਫੋਰਮੇਸ਼ਨ ਐਕਟ ਹੈ ਜਿਹੜਾ ਇਹਨੂੰ ਅਸੀਂ ਸਟਰੋਂਗ ਕਰਾਂਗੇ। ਸਿੱਧੂ ਸਾਹਿਬ ਲੱਗਦਾ ਕੀ ਹੈ ਤੁਹਾਨੂੰ ਇੱਕ ਡਰ ਸਤਾ ਰਿਹਾ ਕਿਉਂਕਿ ਲਗਾਤਾਰ ਘਪਲੇ ਜਿਹੜੇ ਸਾਹਮਣੇ ਆ ਰਹੇ ਸੀ ਕਈ ਜੇ ਮਾਮਲੇ ਸਾਹਮਣੇ ਆਏ ਨੇ ਕੀ ਮੰਸ਼ਾ ਸਰਕਾਰ ਦੀ ਇਸ ਕਰਕੇ ਜੋ ਇਹਦੇ ਵਿੱਚ ਦਾਇਰਾ ਤੈਅ ਕੀਤਾ ਗਿਆ ਹੈ ਬਿਲਕੁਲ ਇਹ ਦਾਇਰਾ ਘਟਾਉਣ ਦੇ ਵਿੱਚ ਬਿਲਕੁਲ ਇਹਨਾਂ ਦੇ ਕੱਪੜੇ ਜਿਹੜੇ ਉਹ ਬਾਹਰ ਆ ਰਹੇ ਆ। ਦੂਜੀ ਗੱਲ ਇਹ ਆ ਵੀ ਇਹਨਾਂ ਨੇ ਹੁਣ ਪਟਵਾਰੀਆਂ ਦੀ ਭਰਤੀ ਕਰਨੀ ਹੈ ਪੁਲਿਸ ਮੁਲਾਜ਼ਮਾਂ ਦੀ ਭਰਤੀ ਕਰਨੀ ਹੈ ਕਾਫੀ ਸਾਰੀਆਂ ਭਰਤੀਆਂ ਦੇ ਵੀ ਇਹਨਾਂ ਨੇ ਅਨਾਊਂਸਮੈਂਟਾਂ ਕੀਤੀਆਂ ਹੋਈਆਂ ਉਹਦੇ ਵਿੱਚ ਵੀ ਇਹ ਕਪੜਾ ਕਰਨ ਦੀ ਜਿਹੜੀ ਆ ਉਹਦਾ ਮੁੱਢ ਬੰਨ ਰਹੇ ਇਹ ਕਿਉਂਕਿ ਅੱਗੇ ਅਫਸਰਾਂ ਨੂੰ ਡਰ ਹੁੰਦਾ ਸੀ ਵੀ ਆਰਟੀਆਈ ਜੀ ਪੁੱਛ ਲੈਣਗੇ ਜੀ ਹੁਣ ਜਦੋਂ ਆਰਟੀਆਈ ਦਾ ਦਾਇਰਾ ਹੀ ਸੀਮਤ ਕਰਤਾ ਇਹਨਾਂ ਨੇ ਪੁੱਛ ਹੀ ਨਹੀਂ ਸਕਦੇ ਤੁਸੀਂ ਤੇ ਫਿਰ ਇਹ ਉਹਦੇ 'ਚ ਮਨਮਰਜ਼ੀਆਂ ਕਰਨਗੇ ਜਿਵੇਂ ਪਹਿਲਾਂ ਕਰਦੇ ਹੁੰਦੇ ਸੀ। ਹਰਪਾਲ ਚੀਮਾ ਦੇ ਉੱਪਰ ਇੱਕ ਸੀਨੀਅਰ ਵਕੀਲ ਵੱਲੋਂ ਇੱਕ ਲੈਟਰ ਲਿਖੀ ਗਈ ਹੈ ਉਹਨਾਂ ਦੇ ਮਾਮਲਾ ਦਰਜ ਕਰਨ ਦੀ ਕਿਉਂਕਿ ਜਿਹੜੀ ਓਪੋਜੀਸ਼ਨ ਦੇ ਵਿੱਚ ਜੇ ਮੈਚਿਓਰਟੀ ਦੀ ਗੱਲ ਕਰੀਏ ਤਾਂ 20 ਵਿਧਾਇਕ ਸਨ ਪਹਿਲਾਂ ਜੇ ਜੋ 7 ਚਲੇ ਗਏ ਕਾਂਗਰਸ ਜਾਂ ਬਾਕੀ ਪਾਰਟੀਆਂ ਦੇ ਵਿੱਚ 13 ਰਹਿ ਗਏ ਨੇ ਓਪੋਜੀਸ਼ਨ 'ਚ ਤਾਂ ਅਕਾਲੀ ਦਲ ਹੈ ਉਹ ਕਹਿੰਦੇ ਆਨੰਦ ਮਾਣ ਰਹੇ ਨੇ ਸੈਲਰੀਆਂ ਲੈ ਰਹੇ ਨੇ ਭੱਤੇ ਲੈ ਰਹੇ ਨੇ ਇਹਨਾਂ ਦੇ ਮਾਮਲਾ ਦਰਜ ਕੀਤਾ ਜਾਵੇ। ਉਹ ਦੇਖੋ ਜੀ ਇਹ ਤਾਂ ਗੱਲਾਂ ਨੇ ਟੈਕਨੀਕਲੀ ਸਾਡੇ ਹੱਲੇ ਵੀ 18 ਵਿਧਾਇਕ ਨੇ ਟੈਕਨੀਕਲੀ ਜਿੰਨੀ ਦੇਰ ਤੱਕ ਸਪੀਕਰ ਸਾਹਿਬ ਇਹ ਨੋਟੀਫਾਈ ਨਹੀਂ ਕਰਦੇ ਵੀ ਕਿੰਨੇ ਵਿਧਾਇਕ ਛੱਡ ਕੇ ਚਲੇ ਗਏ ਕਿੰਨੇ ਕਰ ਗਏ ਉਹ ਕਿਸੇ ਦੇ ਕਹਿਣ ਨਾਲ ਉਹ ਖਬਰਾਂ ਬਣਾਉਣ ਵਾਲੀ ਗੱਲ ਹੈ ਉਹ ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੋਣਾ ਟੈਕਨੀਕਲੀ ਇਹ ਪੋਜੀਸ਼ਨ ਹੈ ਜਾਂ ਉਹ ਬੰਦੇ ਜਿਹੜੇ ਛੱਡ ਕੇ ਉਹ ਆਪ ਆ ਕੇ ਬਾਹਰ ਕਹਿਣ ਵੀ ਅਸੀਂ ਛੱਡਤਾ ਅਸੀਂ ਨਹੀਂ ਹਾਂ
ਸੋ ਇਹਦੇ 'ਚ ਹਰਪਾਲ ਚੀਮਾ ਦੇ ਦਾ ਕੋਈ ਨਾਂ ਦਾ ਕੋਈ ਕਸੂਰ ਹੈ? ਸੀਨੀਅਰ ਵਕੀਲ ਨੇ ਜਿਨ੍ਹਾਂ ਨੇ ਇੱਕ ਡੀ ਜੀ ਪੀ ਨੂੰ ਲੈਟਰ ਲਿਖੀ, ਉਹ ਇਹ ਤਾਂ ਜਾਣ ਬੁੱਝ ਕੇ ਹੁਣ ਇਹ ਹੈ ਉਹਨਾਂ ਨੂੰ ਡਰ ਲੱਗਦਾ ਹੈ ਵਿਰੋਧੀ ਪਾਰਟੀਆਂ ਨੂੰ ਵੀ ਆਮ ਆਦਮੀ ਪਾਰਟੀ ਆਉਣ ਵਾਲੀ ਹੈ। ਵਿਰੋਧੀ ਧਿਰ ਦਾ ਇਹਨਾਂ ਨੇ ਪੂਰਾ ਰੋਲ ਵਧੀਆ ਅਦਾ ਕੀਤਾ। ਜਿੰਨੇ ਕੁਐਸਚਨ ਆਮ ਆਦਮੀ ਪਾਰਟੀ ਨੇ ਲਾਇਆ 70 ਸਾਲਾਂ 'ਚ ਇੰਨੇ ਕਿਸੇ ਨੇ ਲਾਏ ਹੀ ਨਹੀਂ, ਜਿੰਨੇ ਲੋਕਾਂ ਦੇ ਮੁੱਦੇ ਚੁੱਕੇ ਇਮਾਨਦਾਰੀ ਨਾਲ ਚੱਕ ਰਹੇ। ਔਰ ਲੋਕ ਵੀ ਹੁਣ ਪੰਜਾਬ ਦੇ ਇਹ ਕਹਿ ਰਹੇ ਵੀ ਯਾਰ ਉਹਨਾਂ ਨਾਲ ਮਾੜੇ ਤਾਂ ਨਹੀਂ ਹੋਣਗੇ ਇਹ, ਇੱਕ ਵਾਰੀ ਇਹਨਾਂ ਨੂੰ ਮੌਕਾ ਦੇਖ ਦੇਖ ਲਓ, ਨੀਲੇ ਵੀ ਦੇਖ ਲਓ, ਚਿੱਟੇ ਵੀ ਦੇਖ ਲਏ। ਸੋ ਇਸ ਕਰਕੇ ਸਿਰਫ ਅਟੈਂਸ਼ਨ ਡਾਇਵਰਟ ਕਰਨ ਵਾਸਤੇ, ਮੀਡੀਆ ਦੀ ਸਪੇਸ ਖਾਣ ਵਾਸਤੇ ਇੱਕ ਹੈਗੀ ਹੈ, ਹੋਣਾ ਕੁਛ ਨਹੀਂ ਇਹਦੇ 'ਚ, ਬਿਲਕੁਲ ਕੁਛ ਵੀ ਨਹੀਂ। ਜਿੰਨੀ ਦੇਰ ਤੱਕ ਟੈਕਨੀਕਲੀ ਤੁਸੀਂ ਵਿਧਾਇਕ ਪੂਰੇ ਹੋ, ਉਨੀ ਦੇਰ ਤੱਕ ਕੋਈ ਕੁਛ ਨਹੀਂ ਹੋਏਗਾ। ਕੈਪਟਨ ਸਾਹਿਬ ਦੀ ਅਤੇ ਅਮਿਤ ਸ਼ਾਹ ਦੀ ਮੁਲਾਕਾਤ ਨੂੰ ਕਿਵੇਂ ਦੇਖਦੇ ਹੋ? ਇਹ ਤਾਂ ਅਸੀਂ ਤਾਂ ਪਹਿਲਾਂ ਹੀ ਕਹੀਏ ਨੇ ਵੀ ਇਕੱਠੇ ਹੈ, ਇਹ ਮੁਲਾਕਾਤ ਤਾਂ ਉਦੋਂ ਹੋਣੀ ਚਾਹੀਦੀ ਸੀ ਜਦੋਂ ਡਰਾਫਟ ਕੀਤੇ ਸੀ 3 ਕਾਲੇ ਕਾਨੂੰਨ, ਜਦੋਂ ਹਜੇ ਆਏ ਨਹੀਂ ਸੀ, ਜਦੋਂ ਆਰਡੀਨੈਂਸ ਆਇਆ ਸੀਗਾ, ਇਹ ਉਦੋਂ ਹੋਣੀ ਚਾਹੀਦੀ ਸੀ। ਉਦੋਂ ਕਿਉਂ ਨਹੀਂ ਕੀਤੀ? ਉਦੋਂ ਰਲੇ ਹੋਏ ਸੀ, ਹੁਣ ਵੀ ਰਲ ਕੇ ਰਾਜਨੀਤੀ ਕਰ ਰਹੇ ਆ। ਇਹ ਤਾਂ ਲੋਕਾਂ ਨੂੰ ਸਿਰਫ ਮਤਲਬ ਅੱਖੀਂ ਘੱਟਾ ਪਾਉਣ ਦੀ ਗੱਲ ਹੈ, ਜ਼ਿਆਦਾ ਫਿਰ ਲੈ ਕੇ ਆਉਣ ਉੱਥੋਂ, ਕਾਨੂੰਨ ਵਾਪਸ ਕਰਾ ਕੇ ਲਿਆਉਣ, ਸਾਨੂੰ ਦੇਣ ਐੱਮ ਐੱਸ ਪੀ ਦਾ ਜਿਹੜੀ ਪਰਚੇਜ਼ ਦਾ ਉਹਦਾ ਰਾਈਟ, ਉਹ ਦੇਸ਼ 'ਤੇ ਸਾਰੀਆਂ ਫਸਲਾਂ 'ਤੇ ਹੋਣੀ ਚਾਹੀਦੀ ਆ, ਉਹ ਲੈ ਕੇ ਆਉਣ। ਅਤੇ ਤੁਸੀਂ ਦੇਖੋ ਵੀ ਕਿੰਨੇ ਲੋਕਾਂ ਨੇ ਸਾਡੇ 'ਤੇ ਨਜਾਇਜ਼ ਪਰਚੇ ਦਰਜ ਕਰਤੇ ਦਿੱਲੀ, ਉਹ ਠੀਕ ਕਰਾਉਣ। ਸੋ ਕੁਛ ਕਰਨ ਤਾਂ ਸਹੀ ਆ, ਫੋਟੋ ਖਿਚਾ ਕੇ, ਇਹ ਤਾਂ ਹੈ ਹੀ ਇਕੱਠੇ, ਅੱਜ ਥੋੜ੍ਹੀ ਮੇਰੇ ਰੋਜ਼ ਇਹ ਕੰਮ ਹੀ ਸਾਰੇ ਇਕੱਠੇ ਮਿਲ ਕੇ ਕਰਦੇ ਆ। ਰਾਜਨੀਤੀ ਇਹਨਾਂ ਦੀ ਇੱਕੋ ਜਿਹੀ ਆ, ਜਦੋਂ ਇਲੈਕਸ਼ਨ ਆਏ ਉਦੋਂ ਪਾਕਿਸਤਾਨ ਦਾ ਡਰ ਦਿਖਾਉਣ ਲੱਗ ਪੈਂਦੇ ਆ, ਇੱਕੋ ਜਿਹੀ ਰਾਜਨੀਤੀ। ਤਸਵੀਰਾਂ ਸਾਹਮਣੇ ਆਈਆਂ ਨੇ, ਉੱਥੇ ਵਿਰੋਧ ਕੀਤਾ ਜਾ ਰਿਹਾ ਜੋ ਖੇਤੀ ਬਿੱਲਾਂ ਦੇ ਖਿਲਾਫ਼ ਹੋ, ਚਾਹੇ ਉਹ ਕਾਂਗਰਸ ਹੋਣ ਚਾਹੇ ਉਹ ਅਕਾਲੀ ਦਲ, ਇਕੱਠੇ ਖੜ੍ਹ ਕੇ ਵਿਰੋਧ ਕਰਦੇ ਨਜ਼ਰ ਆਏ ਨੇ। ਆਮ ਆਦਮੀ ਪਾਰਟੀ ਦਾ ਕੀ ਸਟੈਂਡ ਆ ਉਸ? ਦੇਖੋ ਜੀ, ਵਿਰੋਧ ਕਰਨਾ ਤਾਂ ਬਣਦਾ, ਪਰ ਜਿਹੜੇ ਬੰਦਿਆਂ ਨੇ ਪਹਿਲਾਂ ਇਹ ਬਣਵਾਏ ਹੋਣ, ਇਹਨਾਂ ਦੀ ਨੀਂਹ ਰੱਖੀ ਹੋਵੇ, ਉਹ ਵਿਰੋਧ ਕਰਨ 'ਤੇ ਫਿਰ ਲੋਕ ਹੱਸਦੇ ਵੀ ਆ। ਲੇਕਿਨ ਵਿਰੋਧ ਕਰਨਾ ਬਣਦਾ, ਕਰਨਾ ਚਾਹੀਦਾ। ਜੇ ਸਪੀਕਰ ਨਹੀਂ ਸੁਣਦਾ ਤਾਂ ਜਿਸ ਤਰ੍ਹਾਂ ਵੀ ਪੋਸੀਬਲ ਹੋਵੇ ਰਾਜ ਸਭਾ ਦੇ ਵਿੱਚ ਵਿਰੋਧ ਕਰਨਾ ਚਾਹੀਦਾ, ਜਾਂ ਜਿਵੇਂ ਸ਼੍ਰੀ ਸੰਜੇ ਸਿੰਘ ਨੇ ਕੀਤਾ। ਸੰਜੇ ਸਿੰਘ ਨੇ ਦੱਸਿਆ ਨਾ ਵੀ ਸਪੀਕਰ ਸਾਹਿਬ ਨੂੰ ਪੁੱਛਿਆ ਵੀ ਪੁੱਛ ਕੇ ਦੱਸੋ ਵੀ ਉਹਨਾਂ ਦੀ ਨੌਕਰੀ ਕਿਉਂ ਨਹੀਂ ਛੱਡਦੇ, ਕਾਰਪੋਰੇਟਾਂ ਨੇ ਨੌਕਰੀ ਕਿਉਂ ਕਰ ਰਿਹਾ ਸਾਡਾ ਪ੍ਰਧਾਨ ਮੰਤਰੀ, ਉਹਨਾਂ ਦੇ ਆਖੇ ਲਾ ਕੇ ਕਿਉਂ ਸਾਡੇ ਜਿਹੜੇ ਕਿਸਾਨਾਂ ਨੂੰ ਸ਼ਹੀਦ ਕਰਾਇਆ ਇਹਨਾਂ ਨੇ, ਕਾਲੇ ਕਾਨੂੰਨ ਵਾਪਸ ਕਿਉਂ ਨਹੀਂ ਲੈਂਦੇ, ਐੱਮ ਐੱਸ ਪੀ ਦੀ ਜਿਹੜੀ ਗਰੰਟੀ ਕਿਉਂ ਨਹੀਂ ਦਿੰਦੇ ਪਰਚੇਜ਼ ਦੀ? ਸਵਾਲ ਤਾਂ ਤੁਹਾਡੇ ਵੀ ਖੜੇ ਕੀਤੇ ਨੇ ਆਮ ਆਦਮੀ ਪਾਰਟੀ ਦੇ, ਕਹਿੰਦੇ ਬਿੱਲ ਪਹਿਲਾਂ ਕੇਜਰੀਵਾਲ ਸਾਹਿਬ ਨੇ ਪਾਸ ਕੀਤੇ ਨੇ ਦਿੱਲੀ ਵਿੱਚ। ਦੇਖੋ ਇਹ ਪਾਸ ਹੋ ਹੀ ਨਹੀਂ ਸਕਦੇ, ਇਹ ਤਾਂ ਸੈਂਟਰਲ ਐਕਟ ਹੈ ਜੀ, ਇਹਨੂੰ ਨਾ ਤਾਂ ਕੋਈ ਸਟੇਟ ਪਾਸ ਕਰ ਸਕਦੀ, ਨਾ ਇਹਨੂੰ ਰੱਦ ਕਰ ਸਕਦੀ, ਇਹ ਡਰਾਮੇਬਾਜ਼ੀਆਂ ਕਰਦੇ। ਸੈਂਟਰ ਨੇ ਬਣਾਇਆ, ਜਿੱਦਾਂ ਬਣ ਗਿਆ ਉਦਾਂ ਲਾਗੂ ਆ, ਠੀਕ ਹੈ ਨਾ ਜੀ? ਇਹ ਡਰਾਮੇਬਾਜ਼ੀਆਂ, ਇਹ ਅਸਲ 'ਚ ਕੀ ਹੈ, ਪੰਜਾਬੀਆਂ ਨੂੰ ਵਾਜੇ ਸਮਝਦੇ। ਪਹਿਲਾਂ ਇਹਨਾਂ ਨੇ ਕੀਤਾ ਨਾ, ਇੱਥੋਂ ਨਾਅਰੇ ਲਾਉਂਦੇ ਜਾਂਦੇ ਸੀ, ਦਿੱਲੀ ਵਾਲੇ ਧੱਕਾ ਕਰਦੇ, ਦਿੱਲੀ ਵਾਲੇ ਧੱਕਾ ਕਰਦੇ, ਉੱਥੇ ਜਾ ਕੇ ਗੁੜਗਾਓਂ ਹੋਟਲ ਬਣਾ ਕੇ ਬਣਾਉਂਦੇ ਸੀ ਆਪਦਾ, ਮੁੜ ਕੇ ਇੱਥੇ ਆ ਕੇ ਫਿਰ ਇੱਥੇ ਸ਼ੰਭੂ ਆ ਕੇ ਫਿਰ ਕਹਿੰਦੇ ਹਰਿਆਣੇ ਵਾਲੇ ਸਾਡਾ ਪਾਣੀ ਲੈ ਕੇ, ਹਰਿਆਣੇ ਭਾਵੇਂ SI SY ਲਾ ਵੀ ਬਣਾਈ ਹੋਵੇ, ਇਹ ਪਹਿਲਾਂ ਇਹ ਕੁਛ ਕਰਦੇ ਰਹੇ ਆ। ਲੇਕਿਨ ਹੁਣ ਨਹੀਂ, ਹੁਣ ਤਾਂ ਤੁਹਾਡੇ ਵਰਗੇ ਲੋਕ ਆ ਗਏ, ਸਾਡੇ ਬੱਚੇ ਪੜ੍ਹ ਗਏ, ਪੜ੍ਹ ਕੇ ਹੁਣ ਮੰਤਰੀ ਬਣਦੇ ਆ, ਇੰਨੇ ਪੜ੍ਹ ਲਿਖ ਗਏ ਸਾਡੇ ਬੱਚੇ, ਹੁਣ ਨਹੀਂ ਇਹਨਾਂ ਦੀ ਗੱਲਾਂ 'ਚ ਆਉਣਗੇ। ਸਭ ਪਤਾ ਵੀ ਕੇਜਰੀਵਾਲ ਨੇ ਜਿੰਨਾ ਸਾਥ ਇਸ ਅੰਦੋਲਨ 'ਚ ਦਿੱਤਾ ਹੋਰ ਕਿਸੇ ਮੁੱਖ ਮੰਤਰੀ ਨੇ, ਮਤਲਬ ਦੇ ਹੀ ਨਹੀਂ ਸਕਦਾ ਹੋਰ ਕੋਈ ਮੁੱਖ ਮੰਤਰੀ। 2022 ਦੀਆਂ ਚੋਣਾਂ ਦੀ ਗੱਲ ਕਰੀਏ, ਦਾਵਾ ਕਰਦੇ ਹੋ ਇਸ ਵਾਰ, ਕਿਉਂਕਿ ਪਿਛਲੀ ਵਾਰ ਵੀ 100 ਸੀਟਾਂ ਦਾਵਾ ਕੀਤਾ ਸੀ, ਇਸ ਵਾਰ ਕੀ ਰਣਨੀਤੀ ਰਹੂਗੀ ਤੁਹਾਡੀ 22 ਦੀਆਂ ਚੋਣਾਂ ਨੂੰ ਲੈ ਕੇ? ਹੋਂ ਧਰੋਂ ਪਾਤਸ਼ਾਹੀ ਦਾਵਾ, ਜਾਂ ਇਤਕੋ ਜਾਂ ਅਗਲੋ ਭਾਵਾ, ਗੁਰੂ ਨੇ ਮਿਹਰ ਕਰਨੀ ਕਰਨੀ ਹੈ। ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਆਉਣੀ ਆਉਣੀ ਹੈ, ਮਿਹਰ ਗੁਰੂ ਦੀ ਹੈ, ਜੋ ਰਾਜ ਦੇ ਤਾਂ ਕਵਨ ਵਡਾਈ, ਭੀਖ ਮੰਗਾਏ ਤਾਂ ਕਿਆ ਘੱਟ ਜਾਈ, ਉਹਦੇ ਹੱਥ ਹੈ ਸਭ ਕੁਛ। ਸੋ ਇਹ ਸਨ ਕੁਲਤਾਰ ਸਿੱਧੂਆਂ ਜੀ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਸਰਕਾਰ 'ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਦਾਇਰਾ ਤੈਅ ਕੀਤਾ ਗਿਆ ਆਰ ਟੀ ਆਈ ਐਕਟ ਦੇ ਵਿੱਚ। ਸੋ ਇਹਨਾਂ ਦਾ ਕਹਿਣਾ, ਅਗਰ ਸਾਡੀ ਸਰਕਾਰ ਬਣਦੀ ਹੈ, ਇਸ ਐਕਟ ਨੂੰ ਸਖਤੀ ਨਾਲ ਮਜ਼ਬੂਤ ਕੀਤਾ ਜਾਵੇਗਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਮਨਿੰਦਰ ਸਿੰਘ, ਦਾ ਸਮਰ ਨਿਊਜ਼, ਚੰਡੀਗੜ੍ਹ।